किताब सच की भाल विच जिसके लेखक हैं डॉक्टर दलजीत सिंह बारहवें भाग विच सुनो लोहे नाल टक्कर डेनियल एल्सबर्ग आवाज़ गुरजंट सिंह रूपवाली वाहिगुरु जी का खालसा वाहिगुरु जी की फतेह। 6 जून तो 9 जून 1991 विच जर्मनी के शहर बाटन बाटन जर्मनी विच बिल्डरबर्ग की मीटिंग हुई। बिल्डरबर्ग ग्रुप के कोई 150 के करीब दुनिया के सब तो शक्तिवर बैंकर महाराजे सियासतदान व्यापारी आते हैं। बेअंत देशों खासकर अमरीका अंदर प्रधान किसनों बनाना है यही ग्रुप फैसला करता है। बाकी जो इलैक्शन वेले रौला गौला नाटकबाजी जो साढ़े वेखण सुन विच आउंदी है वह केवल साढ़े मन परचावे रुझेवे लिए तैयार की जाती है। ये एक अत ओले वाला समाज है जिसकी भिणक मसा ही कित साढ़े तक पहुँचती है। एक रॉथचाइल्ड टब्बर है जिसने 18वीं सदी तो अपनी होशियारी हाथ कंडियां दे नाल दुनिया की बेअंत दौलत अते सरकारां अपने बैंकां अते बेअंत संस्थावां दे रस्ते मुट्ठी विच कीतियां होईयां हन। बिल्डरबर्ग अते रॉथचाइल्ड दा आपो विच की संबंध होया? ये किवें हो सकता है कि बिल्डरबर्ग मीटिंग होवे अते उहदे विच रॉथचाइल्ड ना होवे? 1991 की मीटिंग विच रॉथचाइल्ड घराने दे ही डेविड रॉकफेलर ने यह बयान दिता, असी नहायत शुक्रगुजार हाँ वाशिंगटन पोस्ट न्यूयॉर्क टाइम्स टाइम्स मैगजीन अते बेअंत होर महान छापकों के जिन्हों के डायरैक्टर पिछले 40 सालों तो साडियां मीटिंगां विच बैठते रहे हैं अते जो साडे कम्मां उत्ते परदा रखण दा इकरार निभाउंदे आ रहे हैं। जे साडे विचार उगड़ के बाहर लियांदे गए हुंदे तां असीं अपनियां भूगोलक स्कीमां अगे ना वधा सकदे। दुनिया हुण वधेरे समझदार हो गई है अते साडे पूर्णियां उत्ते एक भूगोलक सरकार दे टीचे वल वध रही है। सैकड़े सालां तों आ रहे आजाद देशां तों किते उपर अते उत्तम है महाबुद्धि दे चोणवें मालकां अते भूगोलक बैंकरां दे हत्थां विच पूर्ण शक्ति। कुल दुनिया दे मालकां दे सम्मेलन विच मामूली अखबार छापकां दा इन्ना सन्मान क्यों? दरअसल इन्हां सभना अखबारां दे उत्ते रॉथचाइल्ड परिवार दा पूर्ण रूप विच कब्जा पिछले 40 सालां तों चलिया आ रहा सी। आए दिन जदों हिंदुस्तान टाइम्स विच वाशिंगटन पोस्ट दे लेख छपदे हन तां उह साडी दिमाग धुलाई लई काफ़ी हुंदे हन। रॉथचाइल्ड काबू हेठ अखबारां विच मुढ़लियां दहाकियां विच बथेरा कुछ छप जाण दित्ता जांदा रिहा है जिस दे नाल उह संतुलित विरती वाले जापण। केवल रॉथचाइल्ड अते उस दीआं छुपीआं नीतियां विरुद्ध कुछ नहीं सी छप सकदा। बिल्डरबर्ग अते रॉथचाइल्डां पिछों हुण आईए जिन्हां नूं कहिंदा है सीटी मार जां विसल बलोअर। सीटी मार उस नूं कहिंदा है जो किसी सरकारी जां गैर सरकारी संस्था की नौकरी करदा होया अजिहे तत्थां की जानकारी कर लैंदा है जो उसकी समझ मुताबक कुल लोगों नूं पता होने चाहिए हैं। उसके कोल दो राह हन, एक वफादार नौकर बनिया रह के चुप रह जाए अते तरक्कियां अते कमाइयां पाउंदा जाए, दूजा अपनी जमीन की आवाज़ सुन के नौकरी नूं ठुड्डा मार के अपना सिर तली उत्ते रख के जदों सरकारी मशीन नाल अड्डा लैंदा होवे चौराहे दे विच झूठ दा भांडा फोड़ देवे। अजिहे एक मनुख दा नाम है डेनियल एल्सबर्ग। अज वह 80 सालां दा है। उसने हार्वर्ड यूनिवर्सिटी तो अर्थशास्त्र की PhD की सी अते रैड कारपोरेशन विच काम करदा सी। रैड रिसर्च एंड डिवेलपमेंट एक खोजी संस्था है जो ज़्यादातर अमरीकन फौज लई काम करदी आ रही है। इस दे अंदर लगभग 1500 उच्च कोटि दे वख-वख खेतरां दे माहर काम करदे हन। इस संस्था अंदर काम करना एक बड़े माण दी गल है। हुण तक फिजिक्स अते इकनॉमिक्स दे खेतरां विच 32 नोबल पुरस्कार उन्हां व्यक्तियों नूं मिल चुके हन जो कदे ना कदे रेंड विच काम करदे रहे हन। पेंटागन अमरीकी फौजी कमान दे नाल काम करदिआं होइआं परमाणु शक्ति नाल तमकाउण
ਅਤੇ ਪਰਮਾਣੂ ਲੜਾਈ ਵਿੱਚੋਂ ਜਿੱਤ ਨਿਕਲਣ ਦੇ ਫਲਸਫੇ ਰੈਂਡ ਦੇ ਮਾਹਰਾਂ ਦੀ ਹੀ ਉਪਜ ਹੈ। ਰੱਖਿਆ ਸਕੱਤਰ ਰਾਬਰਟ ਮੈਂਕਨ ਮਾਰਾ ਦੇ ਪੂਰਨਿਆਂ ਉੱਤੇ ਰੈਂਡ ਕੰਮ ਕਰਦੀ ਸੀ। ਐਲਜ਼ਬਰਗ 15 ਵਰ੍ਹਿਆਂ ਦਾ ਹੀ ਸੀ ਜਦੋਂ ਉਸ ਦੀ ਮਾਂ, ਭੈਣ ਅਤੇ ਪਿਤਾ ਕਾਰ ਹਾਦਸੇ ਵਿੱਚ ਮਰ ਗਏ। ਪਿਤਾ ਨੂੰ ਕਾਰ ਚਲਾਉਂਦਿਆਂ ਊਂਘ ਆ ਗਈ ਸੀ। ਇੱਥੋਂ ਐਲਜ਼ਬਰਗ ਦੀ ਧਾਰਨਾ ਇਹ ਬਣੀ ਕਿ ਉੱਚੀਆਂ ਪਦਵੀਆਂ ਉੱਤੇ ਲੋਕਾਂ ਦੇ ਕੰਮਾਂ ਉੱਤੇ ਨਜ਼ਰ ਰੱਖਣੀ ਚਾਹੀਦੀ ਹੈ, ਇਸ ਲਈ ਨਹੀਂ ਕਿ ਉਹ ਭੈੜੇ ਨੇ, ਸਗੋਂ ਇਸ ਲਈ ਕਿ ਉਹ ਕਿਤੇ ਲਾਪਰਵਾਹ ਨਾ ਹੋਣ। ਐਲਜ਼ਬਰਗ 33 ਸਾਲ ਦੀ ਉਮਰੇ 1964 ਅਮਰੀਕਾ ਦੀ ਕੇਂਦਰੀ ਫੌਜੀ ਕਮਾਨ ਪੈਂਟਾਗਨ ਵਿੱਚ ਰੱਖਿਆ ਸਕੱਤਰ ਰੌਬਰਟ ਮੈਨਕਮਾਰਾ ਦੇ ਹੇਠਾਂ ਲੱਗ ਗਿਆ। ਸਬੱਬ ਨਾਲ ਵੀਅਤਨਾਮ ਦੀ ਖਾੜੀ ਵਿੱਚ ਟੌਨਕਿੰਗ ਘਟਨਾ ਦੀ ਖਬਰ ਉਸਨੇ ਆਪ ਮੈਨਕਮਾਰਾ ਤੱਕ ਪਹੁੰਚਾਈ। ਤੁਹਾਨੂੰ ਯਾਦ ਹੋਣਾ ਚਾਹੀਦਾ ਹੈ ਕਿ ਝੂਠੀ ਟੌਨਕਿੰਗ ਘਟਨਾ ਵਿੱਚ ਇਹ ਕਿਹਾ ਗਿਆ ਸੀ ਕਿ ਉੱਤਰੀ ਵੀਅਤਨਾਮ ਵੱਲੋਂ ਅਮਰੀਕੀ ਜਹਾਜ਼ਾਂ ਉੱਤੇ ਹਮਲਾ ਕੀਤਾ ਗਿਆ ਹੈ। ਇਸ ਪਿੱਛੋਂ ਅਮਰੀਕਾ ਨੇ ਵੀਅਤਨਾਮ ਅੰਦਰ ਜੰਗ ਛੇੜ ਲਈ ਜੋ 11 ਸਾਲ ਚੱਲਦੀ ਰਹੀ। ਐਲਜ਼ਬਰਗ 2 ਸਾਲਾਂ ਲਈ ਸਟੇਟ ਡਿਵੈਲਪਮੈਂਟ ਵੱਲੋਂ ਇੱਕ ਗੈਰ ਫੌਜੀ ਵਾਂਗ ਜਰਨਲ ਲੈਂਸਡੇ ਦੇ ਨਾਲ ਵੀਅਤਨਾਮ ਵਿੱਚ ਕੰਮ ਕਰਦਾ ਰਿਹਾ। ਹੁਣ ਤੱਕ ਬਿਲਡਰਬਰਗ ਗਰੁੱਪ ਰਾਉਥਚਾਈਲਡ ਦੀ ਅਖ਼ਬਾਰਾਂ ਉੱਤੇ ਜਕੜ ਅਤੇ ਐਲਜ਼ਬਰਗ ਦੇ ਰੈਂਡ ਕਾਰਪੋਰੇਸ਼ਨ ਅਤੇ ਵੀਅਤਨਾਮ ਜੰਗ ਨਾਲ ਸੰਬੰਧਾਂ ਦਾ ਜ਼ਿਕਰ ਆਇਆ ਹੈ। ਹੁਣ ਵੇਖੀਏ ਅੱਗੋਂ ਕੀ ਹੁੰਦਾ ਹੈ। ਐਲਜ਼ਬਰਗ 1967 ਵਿੱਚ ਵਾਪਸ ਰੈਂਡ ਵਿੱਚ ਆ ਗਿਆ। ਉੱਥੇ ਸਕੱਤਰ ਮੈਕਨਮਾਰਾ ਦੇ ਹੁਕਮਾਂ ਹੇਠਾਂ ਉਸ ਨੂੰ ਰਾਖਵੇਂ ਦਸਤਾਵੇਜ਼ਾਂ ਦੇ ਆਧਾਰ ਉੱਤੇ ਵੀਅਤਨਾਮ ਜੰਗ ਬਾਰੇ ਅਤਿ ਗੁਪਤ ਖੋਜ ਦੇ ਕੰਮ ਲਾਇਆ ਗਿਆ, ਜੋ ਕੰਮ ਉਸਨੇ 1 ਸਾਲ ਦੇ ਅੰਦਰ ਮੁਕਾ ਲਿਆ। ਉਸ ਦੇ ਹੱਥ ਵਿੱਚ ਪੂਰਨ ਰੂਪ ਵਿੱਚ ਉਹ ਖਰੜੇ ਸਨ ਜੋ ਕਿਸੇ ਟਾਵੇਂ ਦੀ ਕਿਸਮਤ ਵਿੱਚ ਹੀ ਹੋ ਸਕਦੇ ਸਨ। ਪਿੱਛੋਂ ਜਾ ਕੇ ਇਹਨਾਂ ਖਰੜਿਆਂ ਦਾ ਸਾਂਝਾ ਨਾਮ ਬਣਿਆ ਪੈਂਟਾਗਨ ਪੇਪਰਸ। ਇਹਨਾਂ ਕਾਗਜ਼ਾਂ ਤੋਂ ਪਤਾ ਚੱਲਦਾ ਸੀ ਕਿ ਸਰਕਾਰ ਨੂੰ ਪਹਿਲਾਂ ਤੋਂ ਹੀ ਪਤਾ ਸੀ ਵੀਅਤਨਾਮ ਦੀ ਜੰਗ ਜਿੱਤੀ ਨਹੀਂ ਜਾ ਸਕਦੀ ਅਤੇ ਇਸ ਜੰਗ ਨੂੰ ਲਮਕਾਉਣ ਦੇ ਨਾਲ ਹੋਰ ਫੌਜੀਆਂ ਦਾ ਨੁਕਸਾਨ ਹੋਵੇਗਾ। ਇਹਨਾਂ ਕਾਗਜ਼ਾਂ ਤੋਂ ਇਹ ਵੀ ਲੱਭਿਆ ਕਿ ਉੱਚੀਆਂ ਪਦਵੀਆਂ ਵਾਲਿਆਂ ਨੂੰ ਫੌਜੀਆਂ ਅਤੇ ਸ਼ਹਿਰੀਆਂ ਦੇ ਮਰਨ ਦਾ ਜਾਂ ਜ਼ਖਮੀ ਹੋਣ ਦੀ ਰਤਾ ਵੀ ਪਰਵਾਹ ਨਹੀਂ ਸੀ। ਅੱਜ ਕੱਲ੍ਹ ਅਫਗਾਨਿਸਤਾਨ ਅੰਦਰ ਉਹੀ ਕੁਝ ਹੋ ਰਿਹਾ। ਵੀਅਤਨਾਮ ਅੰਦਰ ਟੀਚੇ ਹੋਰ ਸਨ, ਇੱਥੇ ਹੋਰ ਹਨ। 1969 ਵਿੱਚ ਐਲਜ਼ਬਰਗ ਜੰਗ ਵਿਰੋਧੀ ਹੋ ਗਿਆ। ਰੈਂਡ ਵਿੱਚ ਕੰਮ ਕਰਦਿਆਂ ਹੋਇਆਂ ਵੀ ਉਹ ਜੰਗ ਵਿਰੋਧੀ ਮੀਟਿੰਗਾਂ ਵਿੱਚ ਜਾਣ ਲੱਗ ਪਿਆ। ਉਹਨਾਂ ਦਿਨਾਂ ਵਿੱਚ ਅਮਰੀਕੀ ਫੌਜ ਲਈ ਜਬਰੀ ਭਰਤੀ ਹੋਇਆ ਕਰਦੀ ਸੀ। ਸ਼ਕਤੀਵਾਰ ਲੋਕ ਤਾਂ ਆਪਣੇ ਬੱਚਿਆਂ ਨੂੰ ਵੀਅਤਨਾਮ ਵਿੱਚ ਭੇਜਣ ਦੀ ਥਾਂ ਅਮਰੀਕਾ ਅੰਦਰ ਹੀ ਕਿਤੇ ਸਮੋ ਲੈਂਦੇ ਸਨ। ਨਾ ਨੁੱਕਰ ਕਰਨ ਵਾਲਿਆਂ ਨੂੰ ਲੰਮੀ ਜੇਲ੍ਹ ਦੀ ਸਜ਼ਾ ਹੁੰਦੀ ਸੀ। ਇੱਕ ਮੀਟਿੰਗ ਵਿੱਚ ਐਲਜ਼ਬਰਗ ਨੇ ਭਰਤੀ ਨਾ ਕਰਨ ਵਾਲੇ ਰੈਂਡੀ ਗਹਿਲਰ ਦੇ ਬਿਆਨ ਨੂੰ ਸੁਣਿਆ। ਮੈਨੂੰ ਅਤਿਅੰਤ ਖੁਸ਼ੀ ਹੈ ਕਿ ਮੈਂ ਜਲਦੀ ਹੀ ਆਪਣੇ ਦੋਸਤਾਂ ਨੂੰ ਜੇਲ੍ਹ ਅੰਦਰ ਜਾ ਮਿਲਾਂਗਾ। ਐਲਜ਼ਬਰਗ ਨੂੰ ਤਾਂ ਪਤਾ ਹੀ ਸੀ ਕਿ ਅਮਰੀਕਨ ਸਰਕਾਰ ਨੇ ਵੀਅਤਨਾਮ ਜੰਗ ਅਕਾਰਨ ਚਾਲੂ ਕੀਤੀ ਹੋਈ ਸੀ ਅਤੇ ਉਸ ਨੂੰ ਵਧਾਇਆ ਜਾ ਰਿਹਾ ਸੀ। ਹਰ ਸਾਲ ਹਜ਼ਾਰਾਂ ਜਵਾਨ ਮਾਰੇ ਜਾ ਰਹੇ ਸਨ। ਉਸੇ ਦਿਨ ਐਲਜ਼ਬਰਗ ਇੱਕ ਨਵੇਕਲੀ ਥਾਂ ਉੱਤੇ ਬੈਠ ਕੇ ਘੰਟਾ ਭਰ ਰੋਂਦਾ ਰਿਹਾ। ਉਸ ਉੱਤੇ ਰੈਂਡੀ ਦੀ ਗੱਲ ਦਾ ਗਹਿਰਾ ਸਦਮਾ ਲੱਗਾ ਸੀ। ਪੂਰੇ 1970 ਸਾਲ ਇੱਕ ਸਾਥੀ ਐਂਥਨੀ ਰੂਸੋ ਦੀ ਮਦਦ ਨਾਲ ਐਲਜ਼ਬਰਗ ਛੁਪੇ ਸਰਕਾਰੀ ਭੇਦਾਂ ਦੀਆਂ ਨਕਲਾਂ ਬਣਾਉਂਦਾ ਰਿਹਾ। ਅਖੀਰ ਇਹਨਾਂ ਦਸਤਾਵੇਜ਼ਾਂ ਦਾ ਨਾਮ ਬਣਿਆ ਪੈਂਟਾਗਨ ਪੇਪਰਸ। ਪੂਰਾ ਸਾਲ ਉਹ ਕੋਸ਼ਿਸ਼ ਕਰਦਾ ਰਿਹਾ ਕਿ ਕੋਈ ਸਾਹਸ ਵਾਲਾ ਸੈਨੇਟਰ ਇਹ ਖੁਫੀਆ ਕਾਗਜ਼ ਸੈਨੇਟ ਦੇ ਅੰਦਰ ਪੇਸ਼ ਕਰ ਦੇਵੇ। ਕੇਵਲ ਸੈਨੇਟਰ ਹੀ ਅਜਿਹੀ ਕਾਰਵਾਈ ਪਿੱਛੋਂ ਕਿਸੇ ਸਜ਼ਾ ਦੇ ਹੱਕਦਾਰ ਨਹੀਂ ਹੁੰਦੇ। ਪਰ ਇੱਕ ਵੀ ਸੈਨੇਟਰ ਰਾਜ਼ੀ ਨਹੀਂ ਹੋਇਆ। ਹਾਰ ਕੇ ਐਲਜ਼ਬਰਗ ਨੇ ਨਿਊਯਾਰਕ ਟਾਈਮਜ਼ ਦੀ ਪੱਤਰਕਾਰ ਨੀਲ ਸ਼ੀਹੈਨ ਨੂੰ ਇਹ ਕਾਗਜ਼ ਫੜਾਏ। 13 ਜੂਨ 1971 ਵਿੱਚ ਟਾਈਮਜ਼ ਨੇ ਪਹਿਲਾ ਲੇਖ ਛਾਪਿਆ ਜੋ 7000 ਸਫ਼ਿਆਂ ਉੱਤੇ ਆਧਾਰਿਤ ਸੀ। ਕੁੱਲ 9 ਭਾਗ ਸਨ। ਪ੍ਰਧਾਨ ਨਿਕਸਨ ਦੀ ਸਰਕਾਰ ਨੇ ਕਚਹਿਰੀ ਦੇ ਹੁਕਮ ਨਾਲ ਟਾਈਮਜ਼ ਅੰਦਰ ਅਗਲੀ ਛਪਾਈ ਰੋਕ ਦਿੱਤੀ। ਇੰਨੇ ਵਿੱਚ ਐਲਜ਼ਬਰਗ ਨੇ ਕੁੱਲ ਮਸਾਲਾ ਵਾਸ਼ਿੰਗਟਨ ਪੋਸਟ ਅਤੇ 17 ਹੋਰ ਪਰਚਿਆਂ ਨੂੰ ਸੌਂਪ ਦਿੱਤਾ। 30 ਜੂਨ ਨੂੰ ਸੁਪਰੀਮ ਕੋਰਟ ਨੇ ਭੇਦ ਖੋਲ੍ਹ ਦੀਆਂ ਰਿਪੋਰਟਾਂ ਦੇ ਛਾਪੇ ਉੱਤੇ ਪਾਬੰਦੀ ਉਠਾ ਦਿੱਤੀ। ਇਸ ਪਿੱਛੋਂ ਤਾਂ
कुल सरकारी नीति की भंडी हो गई। एल्सबर्ग रैंडी कहलर बारे इंज लिखता है, रैंडी कहलर तो सोच ही नहीं सी सकता कि उसके जेल जाने नाल जंग भी मुक सकती है। उसके साहस भरे कार्ज ने मेरे दिल नू टुंब लिया अते सही समय एक सही सवाल मेरे अंदर घर कर गया। 28 जून 1971 नू एल्सबर्ग ने अपने आप नू कानून के हवाले कर दिता। उस अते एंथनी रूसो उते मुखबरी के दोष विच मुकदमा चलिया जिस विच उन्हां नू वध तों वध 115 साल की जेल हो सकती सी। मुकदमे के दौरान सरकार वालों शहादतां कठियां करन लई बथेरियां बेकानूनियां कीतियां गईयां। दोषियों वालों वकील भी चोटी दे सन। तां वी जज बायरन ने एल्सबर्ग ते रूसो नू कुल दोषां तों मुक्त कर दिता अते रिहाई होई 11 मई 1973 नू। एल्सबर्ग अपनी नौकरी दे समय उत्ते इंज झाती मारदा है, मैं 6 साल सलाह कर रहा हाँ आइजनहावर कैनेडी अते जॉनसन दा। इस दौरान हजारां ओले वाले कागज पढ़े हन जिन्हां तों मैं जाण सकदा सां कि किसी भी समय असलीयत की है अते पब्लिक नूं की दस्या जांदा। प्रधान जां उसदे चुने अफसर हर रोज़ झूठ बोलदे सन। जे तुहानूं रोज़ दे रोज़ प्रधान दे नित नवें बोले झूठ हजम ना होंदे होण तां तुसीं नौकरी विच एक हफ्ता भी नहीं टिक सकदे। प्रधान कदे भी पूरा सच नहीं बोलदे। ਉਹ ਕੀ ਵਿਸ਼ਵਾਸ ਕਰਦੇ ਨੇ ਕੀ ਅਤੇ ਕਿਉਂ ਕੁਝ ਕਰਨ ਜਾ ਰਹੇ ਨੇ ਝੂਠ ਬੋਲਦਿਆਂ ਤਾਂ ਉਹ ਅੱਖ ਨਹੀਂ ਝਪਕਦੇ। ਅਸੀਂ ਹਾਂ ਜੋ ਪਹਿਲਾਂ ਪ੍ਰਧਾਨ ਬੁਸ਼ ਅਤੇ ਹੁਣ ਪ੍ਰਧਾਨ ਓਬਾਮਾ ਦੇ ਇੱਕ ਇੱਕ ਲਫ਼ਜ਼ ਨਾਲ ਲਟਕ ਕੇ ਉਸ ਵਿੱਚੋਂ ਸੱਚਾਈ ਅਤੇ ਮਾਰਗ ਦਰਸ਼ਨ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਉਹਨਾਂ ਉੱਥੋਂ ਬਦੀ ਦੇ ਖਿਲਾਰ ਵਿੱਚ ਵਾਧਾ ਸਾਨੂੰ ਵਿਖਾਈ ਨਹੀਂ ਦਿੰਦਾ। ਉਹਨਾਂ ਦੀ ਨੇੜਤਾ ਪ੍ਰਾਪਤ ਕਰਕੇ ਸਾਨੂੰ ਨਿੱਘ ਕਿਉਂ ਮਿਲਦਾ ਹੈ? ਵੀਅਤਨਾਮ ਜੰਗ ਮੁੱਕਣ ਪਿੱਛੋਂ ਐਲਸਬਰਗ ਲੈਕਚਰਾਂ ਅਤੇ ਟੂਰਾਂ ਵਿੱਚ ਸਰਗਰਮ ਰਿਹਾ। ਇਰਾਕ ਉੱਤੇ ਜੰਗ ਕਰਨ ਤੋਂ ਪਹਿਲਾਂ ਦੇ ਸਰਕਾਰੀ ਦਾਓ ਪੇਜਾਂ ਨੂੰ ਵੇਖਦਿਆਂ ਉਸਨੇ ਕਿਹਾ ਕਿ ਸਰਕਾਰੀ ਝੂਠ ਪ੍ਰਸਾਰ ਨੂੰ ਨੰਗਿਆਂ ਕਰਨ ਅਤੇ ਜੰਗ ਨੂੰ ਰੋਕਣ ਲਈ ਕਿਸੇ ਅੰਦਰਲੇ ਨੂੰ ਹਿੰਮਤ ਕਰਨੀ ਚਾਹੀਦੀ ਹੈ। ਨਵੰਬਰ 2005 ਨੂੰ ਇਰਾਕੀ ਜੰਗ ਦੇ ਖਿਲਾਫ ਰੋਸ ਪ੍ਰਗਟ ਕਰਨ ਸਮੇਂ ਉਸ ਨੂੰ ਰਾਹ ਉਲੰਘਣਾ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ। ਸਤੰਬਰ 2006 ਐਲਸਬਰਗ ਨੇ ਹਾਰਪਰ ਅਖਬਾਰ ਵਿੱਚ ਲਿਖਿਆ ਕਿ ਅਮਰੀਕਾ ਦੀਆਂ ਈਰਾਨ ਉੱਤੇ ਹਮਲੇ ਦੀਆਂ ਹੋ ਰਹੀਆਂ ਤਿਆਰੀਆਂ ਦੇ ਖਿਲਾਫ ਕਿਸੇ ਨੂੰ ਅੰਦਰੋਂ ਹਿੰਮਤ ਕਰਕੇ ਸਰਕਾਰ ਦਾ ਭਾਂਡਾ ਫੋੜਨਾ ਚਾਹੀਦਾ ਹੈ। ਈਰਾਨ ਵਿਰੋਧੀ ਅਮਰੀਕਨ ਸਰਕਾਰ ਦੀਆਂ ਕਾਰਵਾਈਆਂ ਬਾਰੇ ਕਿਸੇ ਸਾਹਸ ਵਾਲੇ ਅੰਦਰਲੇ ਨੇ ਸੈਮੂਰ ਹਰਸ਼ ਨੂੰ ਮਸਾਲਾ ਦਿੱਤਾ। ਹਰਸ਼ ਅੱਜ 94 ਮਾਣਯੋਗ ਪੱਤਰਕਾਰਾਂ ਵਿੱਚੋਂ ਇੱਕ ਹੈ। 30 ਮਾਰਚ 2008 ਸਾਨ ਫਰਾਂਸਿਸਕੋ ਦੇ ਇੱਕ ਗਿਰਜੇ ਦੇ ਅੰਦਰ ਐਲਸਬਰਗ ਨੇ ਇੰਜ ਕਿਹਾ, ਅਮਰੀਕੀ ਕਾਂਗਰਸ ਵਿੱਚ ਸਹੁੰ ਚੁੱਕਣ ਵੇਲੇ ਮੈਂਬਰਾਂ ਤੋਂ ਇਹ ਮੰਗ ਹੁੰਦੀ ਹੈ ਕਿ ਉਹ ਅਮਰੀਕੀ ਸੰਵਿਧਾਨ ਨੂੰ ਹਰ ਦੁਸ਼ਮਣ ਤੋਂ ਬਚਾਉਣਗੇ, ਭਾਵੇਂ ਉਹ ਦੁਸ਼ਮਣ ਘਰੇਲੂ ਹੋਵੇ ਜਾਂ ਵਿਦੇਸ਼ੀ। ਉਸਨੇ ਇਹ ਵੀ ਕਿਹਾ ਕਿ ਅਮਰੀਕੀ ਸੰਵਿਧਾਨ ਅਨੁਸਾਰ ਕੁੱਲ ਸੰਧੀਆਂ ਸਮੇਤ UN ਚਾਰਟਰ ਦੇ ਪੂਰੇ ਦੇਸ਼ ਦੇ ਉੱਤੇ ਲਾਗੂ ਹਨ, ਜਿਨ੍ਹਾਂ ਨੂੰ ਕੋਈ ਵੀ ਪ੍ਰਧਾਨ ਜਾਂ ਕਾਂਗਰਸ ਰੱਦ ਨਹੀਂ ਕਰ ਸਕਦੇ। ਉਦਾਹਰਣ ਦੇ ਤੌਰ 'ਤੇ ਜੇ ਕਾਂਗਰਸ ਕਿਸੇ ਆਜ਼ਾਦ ਦੇਸ਼ ਉੱਤੇ ਹਮਲਾ ਕਰਨ ਦੀ ਮਨਜ਼ੂਰੀ ਦੇਵੇ ਤਾਂ ਇਹ ਕਾਨੂੰਨ ਦੇ ਵਿਰੁੱਧ ਹੈ। ਕੋਈ ਵੀ ਪ੍ਰਧਾਨ ਇਸ ਮਨਜ਼ੂਰੀ ਉੱਤੇ ਅਮਲ ਕਰੇ ਤਾਂ ਉਹ ਅੰਤਰਰਾਸ਼ਟਰੀ ਅਪਰਾਧੀ ਬਣ ਜਾਂਦਾ ਹੈ। ਕਾਂਗਰਸ ਦਾ ਇਹ ਫਰਜ਼ ਹੈ ਕਿ ਅਜਿਹੇ ਅਪਰਾਧੀ ਨੂੰ ਗੱਦੀਓਂ ਲਾਹ ਦੇਵੇ। ਅੱਜ ਸਮਾਂ ਬਦਲ ਗਿਆ ਹੈ। ਅੱਜ ਜੇ ਕੋਈ ਨਵਾਂ ਡੇਨੀਅਲ ਐਲਸਬਰਗ ਜੰਮ ਪਵੇ ਜੋ ਅਫਗਾਨਿਸਤਾਨ ਜਾਂ ਹੋਰ ਪਿਛਲਿਆਂ ਦਹਾਕਿਆਂ ਦੀਆਂ ਜੰਗਾਂ ਦੇ ਨਵੇਂ ਪੈਂਟਾਗਨ ਪੇਪਰਾਂ ਨਾਲ ਪਰਦੇ ਖੋਲ੍ਹ ਦੇਵੇ ਤਾਂ ਨਤੀਜਾ ਕੁਝ ਹੋਰ ਹੀ ਹੋਵੇਗਾ। ਸਭ ਤੋਂ ਪਹਿਲਾਂ ਤਾਂ ਕਿਸੇ ਪਰਚੇ ਨੇ ਹੱਥ ਹੀ ਨਹੀਂ ਲਾਉਣਾ। ਰੌਥ ਚਾਈਲਡ ਦੇ ਕਾਬੂ ਹੇਠ ਕੁੱਲ ਪਰਚੇ ਹੁਣ ਬਹੁਤ ਹੁਸ਼ਿਆਰ ਹੋ ਗਏ ਹਨ। ਉਹ ਆਪਣੀਆਂ ਬੇੜੀਆਂ ਵਿੱਚ ਵੱਟੇ ਨਹੀਂ ਪਵਾ ਸਕਦੇ। ਦੂਜਾ, ਸੀਟੀ ਮਾਰਨ ਵਾਲੇ ਨੂੰ ਜੇਲ੍ਹ ਵਿੱਚ ਜਾਂਦਿਆਂ 1 ਮਿੰਟ ਨਹੀਂ ਲੱਗਣਾ। ਤੀਜਾ, ਜੇ ਉਹ ਰੂਹ ਪੋਸ਼ ਹੋ ਜਾਂਦਾ ਹੈ ਜਾਂ ਕਿਸੇ ਬਾਹਰਲੇ ਦੇਸ਼ ਅੰਦਰ ਸ਼ਰਨ ਲੈਂਦਾ ਜਾਂ ਛੁੱਪ ਜਾਂਦਾ ਹੈ ਤਾਂ ਅੱਜ ਦੇ ਅਮਰੀਕੀ ਕਾਨੂੰਨ ਅਨੁਸਾਰ ਉਸ ਨੂੰ ਦੁਨੀਆ ਦੀ ਕਿਸੇ ਵੀ ਨੁੱਕਰ ਵਿੱਚ ਲੱਭ ਕੇ ਕਤਲ ਕੀਤਾ ਜਾ ਸਕਦਾ ਹੈ। ਬੇਅੰਤ ਦੇਸ਼ਾਂ ਦੇ ਅੰਦਰ ਉੱਥੋਂ ਦੇ ਸੰਵਿਧਾਨ ਸਿਆਸੀ ਨੇਤਾਵਾਂ ਦੀ ਕਾਠ ਪੁਤਲੀ ਬਣਾਏ ਜਾਂਦੇ ਹਨ
ਅਤੇ ਸੰਵਿਧਾਨ ਦੀ ਕਿਸੇ ਵੀ ਧਾਰਾ ਨੂੰ ਉਹਨਾਂ ਦੀ ਮਨਸ਼ਾ ਅਨੁਸਾਰ ਲਾਗੂ ਕਰਨ ਲਈ ਬੰਦੂਕ ਦੀ ਨੋਕ ਤੋਂ ਕੰਮ ਲਿਆ ਜਾਂਦਾ ਹੈ। ਹਰ ਥਾਂ ਸੂਝਵਾਨ ਪਬਲਿਕ ਅਤੇ ਸਾਹਸਵਾਨ ਪੱਤਰ ਪ੍ਰੇਰਕਾਂ ਅਤੇ ਪੱਤਰ ਛਾਪਕਾਂ ਦੀ ਘਾਟ ਦਿਖਾਈ ਦਿੰਦੀ ਜਾਪਦੀ ਹੈ ਕਿ ਪੈਸੇ ਦੀ ਚਮਕ ਅੱਖਾਂ ਚੁੰਧਿਆ ਕੇ ਰੱਖਦੀ ਹੈ ਜਾਂ ਕਿ ਰੱਬ ਨੇੜੇ ਜਾਂ ਕਸੁੰਨ। ਕਿਤਾਬ ਸੱਚ ਦੀ ਭਾਲ ਵਿੱਚ ਲੇਖਕ ਡਾਕਟਰ ਦਲਜੀਤ ਸਿੰਘ, ਭਾਗ ਬਾਰਵਾਂ, ਆਵਾਜ਼ ਗੁਰਜੰਟ ਸਿੰਘ ਰੂਪਵਾਲੀ। ਪੂਰੀ ਕਿਤਾਬ ਸੁਣਨ ਲਈ ਯੂਟਿਊਬ ਚੈਨਲ ਗੁਰਜੰਟ ਸਿੰਘ ਰੂਪਵਾਲੀ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।